ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਰਾਜਦੀਪ ਕੌਰ ਕੀ ਕਹਿਣਾ ਚਾਹੁੰਦੇ ਹੋ ਮਾਗੀ ਵਾਲੇ ਦਿਨ ਸਤਿਕਾਰ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਗੁਰੂ ਰਾਮਦਾਸ ਦੇ ਘਰ ਸੰਗਤਾਂ ਇਸ਼ਨਾਨ ਕਰਦੀਆਂ ਦਰਸ਼ਨ ਕਰਦੀਆਂ ਮਹਾਰਾਜ ਦੇ ਤੇ ਵਧੀਆ ਉਹਨਾਂ ਨੂੰ ਲੱਗਦਾ ਕਿ ਮਹਾਰਾਜ ਦੇ ਘਰ ਆ ਕੇ ਸਭ ਉਹਨਾਂ ਦੇ ਪਰਿਵਾਰਾਂ ਦੀਆਂ ਘਰ ਦੀਆਂ ਸੁੱਖ ਸ਼ਾਂਤੀ ਮੰਗਦੀਆਂ ਨੇ ਕਿ ਪਰਿਵਾਰ ਸੁੱਖ ਰਹੇ ਸ਼ਾਂਤੀ ਰਹੇ ਤੇ ਸਭ ਦਾ ਭਲਾ ਹੋਵੇ ਤੇ ਜੋ ਕਿਸਾਨ ਬੈਠੇ ਆ ਸਰਹੱਦ ਦੀ ਧਰਤੀ ਤੇ ਉਹ ਵਾਪਸ ਆਉਣ ਆਪਣੇ ਗੁਰੂ ਰਾਮਦਾਸ ਦੇ ਘਰ ਆ ਕੇ ਉਹ ਵੀ ਦਰਸ਼ਨ ਕਰਨ ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ ਲੱਗਦਾ ਕਿ ਗੁਰੂ ਸਾਹਿਬ ਦੇ ਨਾਲ ਕਾਫੀ ਸ਼ਰਧਾਲੂ ਜੀ ਆਸਾ ਜੁੜੀ ਹੈ ਕਿਉਂਕਿ ਕੜਾਕੇ ਦੀ ਠੰਡੀ ਪੈ ਰਹੀ ਆ ਪਰ ਗੁਰੂ ਸਾਹਿਬ ਦੇ ਘਰ ਸ਼ਰਧਾਲੂ ਪਹੁੰਚ ਰਹੇ ਨੇ ਠੰਡ ਜਿੰਨੀ ਮਰਜ਼ੀ ਵੀ ਪੈਂਦੀ ਆ ਪਰ ਕੋਈ ਫਰਕ ਨਹੀਂ ਪੈਂਦਾ ਸੰਗਤਾਂ ਨੂੰ ਉਹਨਾਂ ਨੇ ਗੁਰੂ ਰਾਮਦਾਸ ਦੇ ਘਰ ਦਰਸ਼ਨ ਕਰਨੇ ਹੀ ਆ ਜਿੱਥੇ ਆਪਣੇ ਪਰਿਵਾਰਾਂ ਤੇ ਅਰਦਾਸ ਕੀਤੀ ਉੱਥੇ ਕਿਸਾਨਾਂ ਤੇ ਵੀ ਅਰਦਾਸ ਕਰਦੇ ਹਾਂਜੀ ਕਿਸਾਨਾਂ ਵਾਸਤੇ ਤੇ ਰੋਜ਼ ਅਰਦਾਸ ਹੁੰਦੀ ਹੈ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਸੁਖਬੀਰ ਕੌਰ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੋ ਕੀ ਕਹਿਣਾ ਚਾਹੀਦਾ ਹਾਂਜੀ ਅਸੀਂ ਹਰਿਮੰਦਰ ਸਾਹਿਬ ਆਪਣੀ ਫੈਮਿਲੀ ਨਾਲ ਅੱਜ ਸੰਗਰਾਂਦ ਦੇ ਦਿਹਾੜੇ ਤੇ ਦਰਸ਼ਨ ਕਰਨ ਲਈ ਆਏ ਹਾਂ ਮੈਂ ਜਿਹੜੇ ਕਿਸਾਨ ਵੀਰ ਸਾਡੇ ਦਿੱਲੀ ਜਿਹੜੇ ਆ ਬੈਠੇ ਆ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮਗਰ ਕਿਸੇ ਵੀ ਗੱਲ ਦਾ ਫਿਕਰ ਨਹੀਂ ਕਰਨਾ ਠੀਕ ਹੈ ਅੱਜ 40 ਮੁਕਤਿਆਂ ਨੂੰ ਯਾਦ ਕਰਦੇ ਹਾਂ ਤੁਸੀਂ ਪੂਰਾ ਆਪਣਾ ਜਿਹੜਾ ਵਾ ਉੱਥੇ ਜਿਹੜਾ ਵਾ ਆਪਣਾ ਜੋ ਵੀ ਤੁਸੀਂ ਕਰ ਰਹੇ ਜੇ ਉਹ ਬਹੁਤ ਵਧੀਆ ਕਰ ਰਹੇ ਜੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮਗਰ ਦਾ ਫਿਕਰ ਨਹੀਂ ਕਰਨਾ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਆਪਣਾ ਜੰਗ ਜਿੱਤ ਕੇ ਫਿਰ ਹੀ ਵਾਪਸ ਆਉਣਾ ਲੱਗਦਾ ਕਿ ਕੇਂਦਰ ਸਰਕਾਰ ਨੂੰ ਆਪਣੀ ਅੜੀ ਛੱਡ ਕੇ ਤੇ ਉਹਨਾਂ ਦੇ ਬਿੱਲ ਜਿਹੜੇ ਰੱਦ ਕੀਤੇ ਜਾਣ ਜਿਹੜੇ ਘਰਾਂ 'ਚ ਆਪਣੇ ਪਰਿਵਾਰਾਂ 'ਚ ਬੈਠ ਸਕਣ ਕਿਸਾਨ ਹਾਂਜੀ ਅਸੀਂ ਇਹ ਚਾਹੁੰਦੇ ਹਾਂ ਕਿ ਸਾਰਿਆਂ ਦੇ ਹੱਕ ਵਿੱਚ ਜਿਹੜੀ ਇਹ ਗੱਲ ਹੋਣੀ ਚਾਹੀਦੀ ਕੇਂਦਰ ਸਰਕਾਰ ਨੂੰ ਪਰਮਾਤਮਾ ਸਵਾਗਤ ਬਖਸ਼ੇ ਕਿ ਉਹ ਕਿਸਾਨਾਂ ਦੀ ਜਿਹੜੀ ਉਹ ਗੱਲ ਮੰਨ ਲੈਣ ਤੇ ਉਹ ਵੀ ਆਪਣੇ ਜਿਹੜੇ ਪਰਿਵਾਰਾਂ ਦੇ ਨਾਲ ਆ ਕੇ ਵਾਪਸ ਜਿਹੜੀ ਆਪਣੀ ਜ਼ਿੰਦਗੀ ਸ਼ੁਰੂ ਕਰਨ ਸਤਿਕਾਰ ਸ਼੍ਰੀ ਹਰਿਮੰਦਰ ਸਾਹਿਬ ਅੱਜ ਤੁਸੀਂ ਪਹੁੰਚੇ ਆਪਣੇ ਹੱਥ ਤੇ ਅਰਦਾਸ ਕੀਤੀ ਕਿਸਾਨਾਂ ਵਾਸਤੇ ਅਰਦਾਸ ਕੀਤੀ ਗਈ ਬਿਲਕੁਲ ਅਸੀਂ ਉਹਨਾਂ ਦੇ ਨਾਲ ਹਾਂ ਅਸੀਂ ਅਰਦਾਸ ਕਰ ਰਹੇ ਹਾਂ ਕਿ ਉਹ ਆਪਣਾ ਜਿਹੜਾ ਵੀ ਮੋਰਚਾ ਫਤਿਹ ਕਰਕੇ ਫਿਰ ਹੀ ਵਾਪਸ ਸਾਡੇ ਜਿਹੜੇ ਵੀਰ ਨੇ ਉਹ ਘਰਾਂ ਵਿੱਚ ਵਾਪਸ ਆਉਣ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਹਰਚਰਨ ਸਿੰਘ ਸਤਿਕਾਰ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਓ ਮਾਗੀ ਵਾਲੇ ਦਿਨ ਕਿੰਨਾ ਪ੍ਰਭਾਵ ਸਮਝ ਰਹੇ ਹੋ ਮੈਂ ਜੀ ਮੇਰਾ ਕਾਫੀ ਦੇਰ ਤੋਂ ਸੀ ਕਿ ਮੈਂ ਹਰਿਮੰਦਰ ਸਾਹਿਬ ਜਾ ਕੇ ਮਾਗੀ ਵਾਲੇ ਦਿਨ ਇਸ਼ਨਾਨ ਕਰਾਂ ਜੀ ਤਕਰੀਬਨ ਮੈਂ ਥੋੜ੍ਹਾ ਜਿਹਾ ਫੋਰਨ ਤੋਂ ਹਾਂ ਓਕੇ ਅਤੇ 6-7 ਸਾਲ ਬਾਅਦ ਇਹ ਦਿਨ ਮਿਲਿਆ ਕਿ ਅਸੀਂ ਅੱਜ ਇਸ਼ਨਾਨ ਕੀਤਾ ਬੜਾ ਬਹੁਤ ਵਧੀਆ ਲੱਗਾ ਜੀ ਜਿੱਥੇ ਅਰਦਾਸ ਕੀਤੀ ਜਾ ਰਹੀ ਆਪਣੇ ਵਾਸਤੇ ਕਿਸਾਨ ਵੀਰ ਕੜਾਕੇ ਦੀ ਠੰਡ ਦੇ ਦਿੱਲੀ ਦੇ ਸਰਹੱਦਾਂ 'ਤੇ ਬੈਠੇ ਹੋਏ ਨੇ ਲੱਗਦਾ ਕੇਂਦਰ ਸਰਕਾਰ ਨੂੰ ਆਪਣੀ ਅੜੀ ਛੱਡ ਕੇ ਉਹਨਾਂ ਦੇ ਹੱਕ ਜਿਹੜੇ ਆ ਬੰਦੇ ਦੇਣੇ ਚਾਹੀਦੇ ਹਨ
ਬਿਲਕੁਲ ਦੇਣੇ ਚਾਹੀਦੇ ਆ ਜੀ, ਹੱਕ ਦਿੱਤੇ ਨਾ ਗਏ ਤਾਂ ਖੋਹ ਲੈਣੇ ਆ, ਸਮਝਦੇ ਨਾ ਜੀ ਗੱਲ। ਔਰ ਜਿਹੜੀ ਠੰਡ ਦੀ ਗੱਲ ਆ, ਉਹ ਅਸੀਂ ਤਾਂ ਪਲੇ ਹੀ ਠੰਡ ਦੇ ਵਿੱਚ ਆ, ਪਲੇ ਹੀ ਜ਼ਮੀਨਾਂ ਦੇ ਵਿੱਚ ਪਾਣੀ ਲਾਉਂਦੇ। ਮੈਨੂੰ ਅੱਜ ਵੀ ਯਾਦ ਆ, ਅਸੀਂ ਕਣਕਾਂ 'ਚ ਪਾਣੀ ਲਾਉਂਦੇ ਸੀ, ਬਹੁਤ ਠੰਡ ਹੁੰਦੀ ਸੀ, ਨਹਿਰ ਦਾ ਠੰਡਾ ਪਾਣੀ, ਕੋਈ ਸਾਨੂੰ ਠੰਡ ਠੁੰਡ ਕੁਛ ਨਹੀਂ ਕਹਿੰਦੀ। ਸੋ ਜਿਹੜੀ ਗੱਲ ਆ ਹੱਕਾਂ ਦੀ, ਹੱਕ ਅਸੀਂ ਤਾਂ ਸਿਰਫ ਆਪਣੇ ਜਿਹੜੇ ਹੈੱਡ ਨੇ ਨਾ, ਜਿਹੜੇ ਇਸ ਵਕਤ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦੀ ਵੇਟ ਕਰ ਰਹੇ ਹਾਂ ਕਿ ਕਿਹੜੇ ਵੇਲੇ ਹੁਕਮ ਦੇਣ ਦੇ, ਹੱਕ ਖੋਲ੍ਹੀਏ। ਕੋਈ ਹੱਕ ਲੈਣੇ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ ਜੀ। ਹਾਂਜੀ, ਕੀ ਨਾਮ ਹੈ ਜੀ? ਮੇਰਾ ਨਾਮ ਹਰਬਖਸ਼ ਸਿੰਘ ਹੈ ਜੀ। ਹਰਬਖਸ਼ ਸਿੰਘ ਜੀ, ਸਤਿ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ, ਮਾਘੀ ਵਾਲੇ ਦਿਨ ਕੀ ਕਹਿਣਾ ਚਾਹੁੰਦੇ? ਅੱਜ ਮਾਘੀ ਦਾ ਬੜਾ ਪਵਿੱਤਰ ਦਿਹਾੜਾ ਜੀ, ਔਰ ਸਿੱਖ ਇਤਿਹਾਸ ਦੇ ਵਿੱਚ ਖਾਸ ਮਹਾਨਤਾ ਰੱਖਦਾ ਵਾ। ਔਰ ਅੱਜ ਦੇ ਦਿਨ ਤੁਹਾਨੂੰ ਪਤਾ, ਮੁਕਤਸਰ ਸਾਹਿਬ ਵਿਖੇ ਮਾਘੀ ਦਾ ਜਿਹੜਾ 40 ਮੁਕਤਿਆਂ ਦੇ ਸੰਬੰਧ 'ਚ ਮੇਲਾ ਮਨਾਇਆ ਜਾਂਦਾ ਵਾ, ਸਿੱਖ ਇਤਿਹਾਸ ਦੇ ਵਿੱਚ ਬੜੀ ਉੱਚੀ ਥਾਂ ਰੱਖਦੇ ਨੇ ਉਹ, ਅਤੇ ਬੜੀ ਅਸੀਂ ਉਹਨੂੰ ਅੱਜ ਸ਼ਰਧਾਂਜਲੀ ਭੇਟ ਕਰਨਾ ਹੈ, ਕਿਉਂਕਿ ਅਸੀਂ ਮੁਕਤਸਰ ਸਾਹਿਬ ਤੋਂ ਜਾ ਨਹੀਂ ਸਕੇ ਅਤੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਪਹੁੰਚ ਕੇ ਅਸੀਂ ਮਤਲਬ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਹਾਂ, ਔਰ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਜਿੱਥੇ ਪਰਿਵਾਰਾਂ ਵਾਸਤੇ ਅਰਦਾਸ ਕੀਤੀ ਜਾ ਰਹੀ ਹੈ, ਜਿਹੜੇ ਕਿਸਾਨ ਦਿੱਲੀ ਦੀਆਂ ਸਰਹੱਦਾਂ 'ਤੇ ਬੈਠੇ ਹੋਏ, ਉਹਨਾਂ 'ਤੇ ਵੀ ਅਰਦਾਸ ਕੀਤੀ ਜਾ ਰਹੀ ਹੈ ਜੀ? ਜ਼ਰੂਰ ਜੀ, ਜ਼ਰੂਰ, ਉਹ ਤਾਂ ਸਾਡੀ ਮਤਲਬ ਜਿੰਦ ਜਾਨ ਆ, ਸਾਡਾ ਉਹਨਾਂ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਵਾ। ਸਾਡੀ ਕਿਸਾਨੀ ਜਿਹੜੀ ਆ, ਜੇ ਉਹ ਖਤਮ ਹੋ ਗਈ ਤਾਂ ਸਭ ਕੁਝ ਹੀ ਖਤਮ ਹੋ ਜੂਗਾ, ਇਸ ਕਰਕੇ ਉਹਨਾਂ ਵਾਸਤੇ ਅਰਦਾਸ ਤਾਂ ਜ਼ਰੂਰ ਕਰਾਂਗੇ ਜੀ, ਰੋਜ਼ ਕਰੀਦੀ ਆ। ਲੱਗਦਾ ਕਿ ਕੇਂਦਰ ਸਰਕਾਰ ਆਪਣੀ ਅੜੀ ਛੱਡ ਦੇ ਅਤੇ ਜਿਹੜੇ ਉਹਨਾਂ ਦੇ ਜਿਹੜੇ ਬਿੱਲ ਆ ਉਹ ਰੱਦ ਕੀਤੇ ਜਾਂਦੇ ਘਰਾਂ 'ਚ? ਹਾਂਜੀ ਜੀ, ਸਰਕਾਰ ਦਾ ਕੰਮ ਤਾਂ ਇਹੋ ਹੀ ਹੁੰਦਾ ਵਾ ਨਾ, ਆਪਾਂ ਚੁਣਦੇ ਕਾਹਦੇ ਵਾਸਤੇ ਆ? ਵੀ ਲੋਕਾਂ ਦੀ ਭਲਾਈ ਵਾਸਤੇ, ਵੀ ਲੋਕ ਮਤਲਬ ਸਾਡੀ ਭਲਾਈ ਵਾਸਤੇ ਸੋਚ ਸਕਣ। ਕੇਂਦਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਚਾਹੀਦਾ ਵਾ ਵੀ ਉਹਨਾਂ ਦੀ ਗੱਲ ਮੰਨ ਲੈਣ, ਜੇ ਸਾਨੂੰ ਉਹਨਾਂ ਨੂੰ ਉਹ ਕਾਨੂੰਨ ਠੀਕ ਨਹੀਂ ਲੱਗਦੇ ਤਾਂ ਫਿਰ ਉਹ ਜ਼ਬਰਦਸਤੀ ਕਿਉਂ ਉਹਨਾਂ 'ਤੇ ਠੁੱਸਣਾ ਚਾਹੁੰਦੇ ਆ? ਉਹਨਾਂ ਨੂੰ ਚਾਹੀਦਾ ਉਹਨਾਂ ਦੀ ਗੱਲ ਮੰਨ ਲੈਣ। ਹਾਂਜੀ। ਹਾਂਜੀ, ਕੀ ਨਾਮ ਹੈ ਟੈਕਨੀਸ਼ੀਅਨ? ਭਾਈ ਮਨਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ। ਭਾਈ ਸਾਹਿਬ, ਮਾਘੀ ਅੱਜ ਸਤਿ ਸ਼੍ਰੀ ਅਕਾਲ ਹਰਿਮੰਦਰ ਸਾਹਿਬ ਪਹੁੰਚੇ ਹੋ ਅਤੇ ਸ਼ਰਧਾਲੂ ਵੱਡੀ ਗਿਣਤੀ ਵਿੱਚ ਪਹੁੰਚੇ, ਕੀ ਕਰਨਾ ਚਾਹੁੰਦੇ? ਬਹੁਤ ਖੁਸ਼ੀ ਹੈ ਕਿਉਂਕਿ ਅੱਜ 40 ਮੁਕਤਿਆਂ ਦਾ ਜਿਹੜਾ ਦਿਨ ਹੈ, ਉਹ ਜਿੱਥੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮਨਾਇਆ ਜਾ ਰਿਹਾ, ਉੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦਾ ਜੋੜ ਮੇਲਾ ਵੀ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਮੈਂ ਉਹਨਾਂ 40 ਮੁਕਤਿਆਂ ਨੂੰ ਸਲਾਮ ਕਰਦਾ, ਸ਼ਰਧਾ ਅਤੇ ਸਤਿਕਾਰ ਭੇਟ ਕਰਦਾ। ਔਰ ਕਿੰਨੀ ਅਸਾਵੀਂ ਜੰਗ ਸੀ ਜਿਹੜੀ ਉਸ ਟਾਈਮ 'ਤੇ ਮੁਗਲਾਂ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਤੇ ਉਹਨਾਂ ਦੇ ਲਾਡਲਿਆਂ ਨੇ, ਭਾਈ ਮਾਨ ਸਿੰਘ ਨੇ ਅਤੇ ਉਹਨਾਂ ਦੇ ਸਾਥੀਆਂ ਨੇ, ਮਾਤਾ ਭਾਗ ਕੌਰ ਜੀ ਨੇ ਲੜੀ। ਅਤੇ ਜਿਹੜਾ ਬਦਾਵਾ ਸੀ ਉਹ ਗੁਰੂ ਤੋਂ ਬਦਾਵਾ ਪੜਵਾ ਲਿਆ ਉਹਨਾਂ ਨੇ, ਟੁੱਟੀ ਗੰਢ ਨਿਹਾਰ ਗੋਪਾਲ। ਔਰ ਜਿਹੜੇ ਵੀਰ ਅੱਜ ਸਿੱਖੀ ਨੂੰ ਬਦਾਵਾ ਦਿੱਤੀ ਫਿਰਦੇ ਆ, ਦਾੜਾ 'ਤੇ ਕੇਸ ਕਟਵਾਈ ਫਿਰਦੇ ਆ, ਔਰ ਗੁਰੂ ਤੋਂ ਪਾਸੇ ਹੋ ਗਏ, ਖਾਲਸੇ ਦਾ ਰੂਪ ਨਹੀਂ ਬਣੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਵੀ ਆਪਣੇ ਜਿਹੜੇ ਬਦਾਵੇ ਆ ਜਿਹੜਾ ਸਿੱਖੀ ਤੋਂ ਦੇ ਬੈਠੇ ਹਾਂ, ਉਹਨਾਂ ਬਦਾਵਿਆਂ ਨੂੰ ਪੜਵਾਉਣ ਵਾਸਤੇ ਅੱਜ ਸਾਡੇ ਵਾਸਤੇ ਬਹੁਤ ਵੱਡਾ ਮੌਕਾ। ਗੁਰੂ ਵਾਲੇ ਬਣੀਏ, ਬਾਣੀ ਬਾਣੇ ਨਾਲ ਜੁੜੀਏ, ਔਰ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਜਬਲਾ ਖਾਲਸਾ ਰਹਿ ਨਿਆਰਾ, ਤਬ ਤੱਕ ਤੇਜ ਦਿਓ ਮੈਂ ਸਾਰਾ, ਜਾਵੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਕੀ ਪ੍ਰਤੀਤ, ਗੁਰੂ ਨੇ ਕਿਹਾ ਸੀ ਮੈਂ ਉਹਨਾਂ ਦੀ ਪ੍ਰਤੀਤ ਨਹੀਂ ਕਰੂੰਗਾ। ਭਾਈ ਸਾਹਿਬ, ਕੋਰਟ ਨੇ ਹੁਣ ਕਹਿਤਾ ਕਿ ਇੱਥੇ ਰੋਕ ਲੱਗੀ ਜਾਵੇ, ਪਰ ਕੇਂਦਰ ਸਰਕਾਰ ਹੁਣ ਆਪਣੀ ਅੜੀ ਨਹੀਂ ਛੱਡਦਾ। ਕਿਸਾਨ 70 ਤੋਂ ਉੱਪਰ ਸ਼ਹਾਦਤ ਦੇ ਚੁੱਕੇ, ਸ਼ਹੀਦ ਹੋ ਗਏ ਨੇ, ਪਰ ਕੇਂਦਰ ਸਰਕਾਰ ਆਪਣੀ ਅੜੀ ਨਹੀਂ ਛੱਡਦਾ। ਮੈਂ ਕੱਲ੍ਹ 2 ਦਿਨ ਉੱਥੇ ਸਿੰਘੂ ਬਾਰਡਰ 'ਤੇ ਆ, ਕਿਸਾਨਾਂ ਦਾ ਉਤਸ਼ਾਹ ਵੇਖ ਕੇ ਮੇਰਾ ਮਨ ਬੜਾ ਖੁਸ਼ ਹੈ। ਬੀਬੀਆਂ, ਬੱਚੇ, ਬਜ਼ੁਰਗ ਜਿਸ ਤਰ੍ਹਾਂ ਉੱਥੇ ਬੈਠੇ ਆ ਧਰਨੇ ਲਾ ਕੇ, ਮੈਂ ਸਮਝਦਾ ਕਿ ਉਹ ਆਪਣੀ ਮਿਸਾਲ ਇੱਕ ਆਪ ਨੇ। ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਸਟੇ ਦਾ ਹੈ ਉਹ ਚੰਗਾ ਹੈ, ਲੇਕਿਨ ਜਿਹੜੀ ਕਮੇਟੀ ਬਣਾਈ ਹੈ ਉਹ ਕਿਸਾਨਾਂ ਦੀ ਰਾਏ ਨਾਲ ਨਹੀਂ ਬਣੀ। 4 ਮੈਂਬਰੀ ਕਮੇਟੀ ਬਣਾਈ ਗਈ ਹੈ, 7 ਮੈਂਬਰ ਕਿਸਾਨਾਂ ਦੇ ਨਾਲ ਲੈਣੇ ਚਾਹੀਦੇ ਸੀ। ਮੈਂ ਸੁਪਰੀਮ ਕੋਰਟ ਦਾ ਸਤਿਕਾਰ ਕਰਦਾ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੱਜ ਸਾਹਿਬਾਨਾਂ ਨੂੰ, ਕਿ ਆਪਣੇ ਫੈਸਲੇ ਰੀਕਨਸਿਡਰ ਕਰਨ ਅਤੇ 7 ਮੈਂਬਰ ਜਿਹੜੇ ਆ ਉਹ ਕਿਸਾਨਾਂ ਦੇ ਲੈ ਜਾਣ, ਤਾਂ ਕਿ ਇਹ 11 ਮੈਂਬਰੀ ਕਮੇਟੀ ਜਿਹੜੀ ਆ ਇਹ ਕਿਸਾਨਾਂ ਦੇ ਜਿਹੜਾ ਇਸ ਵੇਲੇ ਸੰਘਰਸ਼ ਹੈ, ਔਰ ਅੰਨਦਾਤਾ ਜਿਸ ਤਰ੍ਹਾਂ ਉੱਥੇ ਆਪਣੇ, ਮੈਂ ਆਪ ਸਿੰਘੂ ਬਾਰਡਰ 'ਤੇ ਵੇਖ ਕੇ ਰਾਤ ਉੱਥੇ ਤੰਬੂ 'ਚ ਵੀ ਰਿਹਾ, ਮੇਰਾ ਬੇਟਾ ਕਵਰਚੜ ਸਿੰਘ ਵੀ ਨਾਲ ਗਿਆ ਸੀ, ਸੋ ਉੱਥੇ ਜਾ ਕੇ ਜਿਸ ਤਰ੍ਹਾਂ ਦੇਖਿਆ ਹੋਇਆ, ਮੈਂ ਸਮਝਦਾ ਕਿ ਕਿਸਾਨਾਂ ਵਿੱਚ ਬੜੀ ਵੱਡੀ ਦ੍ਰਿੜਤਾ, ਬੜਾ ਵੱਡਾ ਵਿਸ਼ਵਾਸ ਆ, ਕਰੋ ਅਤੇ ਮਰੋ ਦੀ ਰੀਤੀ 'ਤੇ ਉਹ ਚੱਲ ਰਿਹਾ। ਲੰਗਰਾਂ ਵਾਲੇ ਲੋਕਾਂ ਨੇ ਵੀ, ਮੈਂ ਸਮਝਦਾ ਵੀ ਉੱਥੇ 20 ਪਜਾਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਬੜੇ 2 ਲੰਗਰ ਲਾਏ ਆ ਉੱਥੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸੰਤ ਸਮਾਜ ਨੇ ਲਾਏ ਆ, ਹੋਰ ਜਥੇਬੰਦੀਆਂ ਖਾਲਸਾ ਏਡ, ਬਹੁਤ ਸਾਰੇ ਲੰਗਰਾਂ ਦਾ ਪ੍ਰਬੰਧ ਹੈ। ਔਰ
ਭਾਵੇਂ ਕਿੰਨਾ ਵੀ ਉੱਥੇ ਪ੍ਰਬੰਧ ਆ ਪਰ ਲੈਟਰਨ ਬਾਥਰੂਮ ਤੋਂ ਉੱਥੇ ਪਰੇਸ਼ਾਨੀ ਹੈਗੀ ਆ ਜੀ, ਕਿਉਂਕਿ ਉਹ ਕਿੱਥੇ ਜਾਣ ਔਰ ਠੰਡ ਵੀ ਹੱਡ ਚੀਰਵੀ ਹੈ। ਸੋ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਐਵੇਂ ਅੜੀ ਕਰੀ ਬੈਠੀ ਆ, ਮੋਦੀ ਜਿਹੜਾ ਹੈ ਉਹ ਐਵੇਂ ਆਪਣੇ ਆਪ ਨੂੰ ਬੜਾ ਵੱਡਾ ਅਖਵਾਉਣ ਵਾਸਤੇ ਉੱਥੇ ਅੜੀ ਕਰੀ ਬੈਠਾ, ਨਿਵੇਂ ਸੁਗੌਰਾ ਹੋਏ। ਜਿਹੜਾ ਨੀਵਾਂ ਨਾ ਮਨ ਨੀਵਾਂ ਅਤੇ ਮੱਤ ਉੱਚੀ ਕਰਨੀ ਚਾਹੀਦੀ ਆ, ਉਹਨੂੰ ਆਪਣੇ ਮਨ ਨੂੰ ਨੀਵਾਂ ਕਰਨ, ਅੱਖਾਂ ਖੋਲਣ, ਕੰਨ ਖੋਲਣ, ਤਾਂ ਕਿ ਜਨਤਾ ਦੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪਵੇ। ਉਹ ਆਪਣੀ ਗੱਲ ਸੁਣਾਈ ਜਾਂਦੇ, ਮਨ ਕੀ ਬਾਤ ਹੈ, ਫਲਾਣੀ ਬਾਤ, ਢੀਂਗੜੀ ਬਾਤ ਆ, ਉਹ ਕਿਸਾਨਾਂ ਦੀ ਗੱਲ ਸੁਣ ਜਿਹਨਾਂ ਨੇ ਭੁੱਖੇ ਦੇਸ਼ ਦਾ ਢਿੱਡ ਜਿਹੜਾ ਹੈ ਉਹ ਬੜੇ ਲੰਮੇ ਟਾਈਮ ਤੋਂ ਭਰਿਆ, ਉਹਨਾਂ ਕਿਸਾਨਾਂ ਦੀ ਗੱਲ ਸੁਣ ਕੇ ਉਹਨਾਂ ਦਾ ਮਸਲਾ ਜਿਹੜਾ ਹੈ ਉਹ ਬਿਨਾਂ ਕਿਸੇ ਦੇ ਰੀਤੋਂ। ਅੱਜ ਮਾਘੀ ਆ, ਕੀ ਕਹਿਣਾ ਚਾਹੁੰਦੇ ਹੋ ਸ਼ਰਧਾਲੂ ਜਿਹੜੇ ਦੇਸ਼ ਵਿਦੇਸ਼ 'ਚ ਸੰਗਤਾਂ ਬੈਠੀਆਂ? ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ 40 ਸਿੰਘਾਂ ਨੇ ਦ੍ਰਿੜਤਾ ਨਾਲ ਸੰਕਲਪ ਨਾਲ ਲੜਾਈ ਜਿਹੜੀ ਹੈ ਜ਼ੁਲਮ ਦੇ ਖਿਲਾਫ ਲੜੀ ਸੀ, ਜਿਸ ਤਰ੍ਹਾਂ ਕਿਸਾਨ ਵੀ ਲੜਾਈ ਲੜ ਰਿਹਾ ਬੜੀ ਦ੍ਰਿੜਤਾ ਨਾਲ, ਇਸੇ ਤਰ੍ਹਾਂ ਇਹ ਸਾਨੂੰ ਵੀ ਆਪਣੇ ਮਨ ਵਿੱਚ ਦ੍ਰਿੜਤਾ ਰੱਖ ਕੇ ਸਿੱਖ ਪੰਥ ਦੀ ਔਰ ਕੌਮ 'ਤੇ ਕੋਈ ਵੀ ਬਿਪਤਾ ਕੋਈ ਵੀ ਜਿਹੜੀ ਆਉਂਦੀ ਆ ਸਾਡੇ 'ਤੇ ਉਹਦੀ ਦ੍ਰਿੜਤਾ ਦੇ ਨਾਲ ਸਾਨੂੰ ਲੜਾਈ ਜਿਹੜੀ ਆ ਜੰਗ ਉਹ ਲੜਨੀ ਚਾਹੀਦੀ। ਇਹ ਸਬਕ ਅੱਜ 40 ਮੁਕਤਿਆਂ ਦੇ ਇਤਿਹਾਸ ਤੋਂ ਸਾਨੂੰ ਮਿਲਦਾ ਹੈ ਅਤੇ ਬਦਾਵੇ ਜਿਹੜੇ ਦਿੱਤੇ ਆ ਸਿੱਖੀ ਨੂੰ ਪਿੱਠ ਕਰਕੇ ਖਲੋਤੇ ਉਹਨੂੰ ਬਦਾਵੇ ਨੂੰ ਪੜਾਉਣਾ ਚਾਹੀਦਾ। ਠੀਕ।